ਕਹਿੰਦੇ ਆ ਕਿ ਉਹ ਕੋਈ ਰੈਮੇਡੀ ਬਣਾਉਂਦੇ ਆ ਖਾਂਸੀ ਦੀ ਤੇ ਮਤਲਬ ਜਿਹੜੀ ਰੈਮੇਡੀ ਬਣਾਉਂਦੇ ਉਸ ਤੋਂ ਬਾਅਦ ਖਾਂਸੀ ਨਹੀਂ ਆਉਂਦੀ। ਇਹ ਪੂਰਾ ਚੈਲੰਜ ਆ ਚੀਜ਼ ਦਾ। ਹੁਣ ਕੀ ਬਣਾ ਕੇ ਦਿਖਾਉਣਗੇ। ਅਸੀਂ ਚੁੱਲ੍ਹਾ ਲਿਆ ਜਲਾ ਤੇ ਉੱਤੇ ਰੱਖਤਾ ਤਵਾ। ਹੁਣ ਇਸ ਤੋਂ ਬਾਅਦ ਅੱਗੇ ਕੀ ਦੱਸਣਗੇ ਕੀ ਕਰਨਾ। ਦੱਸੋ ਨਾ ਦੀਦੀ। ਇਹ ਸੁੱਕ ਗਿਆ ਨਾ ਸੁਕਾਉਣਾ ਹੈ। ਚਲੋ ਕੋਈ ਨਹੀਂ ਫਿਰ ਮਿਲਦੇ ਆ। ਲਓ ਜੀ ਦਿਲਜੀਤ ਦੀ ਨੇ ਜਿਹੜੀ ਰੈਮੇਡੀ ਕਿਹਾ ਸੀ ਨਾ ਇਹਦੇ ਵਿੱਚ ਕੀ ਹੈ ਕਿ ਆ ਇਹਨਾਂ ਨੇ ਦੇਸੀ ਘਿਓ ਕੌਲੀ ਦੇ ਵਿੱਚ ਥੋੜਾ ਜਿਹਾ ਆਈ ਥਿੰਕ ਡੇਢ ਕੁ ਚਮਚ ਹੋਊਗਾ ਦੀ ਹਨਾ ਚਮਚ 1.5 ਚਮਚ ਇੰਨਾ ਕੁ ਦੇਸੀ ਘਿਓ ਇਹਨਾਂ ਨੇ ਲਿਆ। ਹੁਣ ਇਹ 'ਚ ਦੀਦੀ ਕਾਲੀਆਂ ਮਿਰਚਾਂ ਕੁੱਟ ਕੇ ਪਾਉਣੀਆਂ ਨੇ। ਅੱਛਾ ਕੁੱਟੀਆਂ ਹੋਈਆਂ ਤੁਹਾਡੇ ਕੋਲ ਵੈਰੀ ਗੁੱਡ। ਮੈਂ ਕੱਢਾਂ ਇੱਕ ਮਿੰਟ ਬਸ। ਅੱਛੀ ਆ ਰਹੀ ਹੈ ਮੂਡ ਐ ਇਨਹਾਂਸ ਕਰਦੀ ਆ। ਓਕੇ ਨਹੀਂ ਫਿਰ ਮਤਲਬ ਇਹ ਬਸ ਇਹ ਨਹੀਂ ਥੋੜੀ ਸੜ ਗਈ ਨਾ। ਹਾਂਜੀ ਸੜ ਗਈ ਬਸ ਕੋਈ ਬਾਤ ਨਹੀਂ। ਓਕੇ ਫਿਰ ਇਹਨੂੰ ਖਾਣਾ ਕਿਤੇ ਠੰਡੀ ਕਰਕੇ ਅੱਧਾ ਚਮਚ। ਅੱਛਾ ਘਿਓ ਵੀ ਚਾਹੀਦਾ ਕਾਲੀ ਮਿਰਚ। ਓਕੇ ਲੋ ਜੀ ਸਾਰੇ ਜਣੇ ਸੁਣ ਲਓ। ਇਹ ਕੀ ਜਦੋਂ ਥੋੜੀ ਠੰਡੀ ਹੋ ਗਈ ਨਾ ਜਿਹਦਾ ਇਹ ਮਤਲਬ ਹੀਟ ਹੈ ਪੂਰੀ ਹੀਟ ਤੇ ਆ ਤੇ ਇਹਦਾ ਟੈਂਪਰੇਚਰ ਜਸਟ ਜਿਸ ਤਰ੍ਹਾਂ ਕਿ ਖਾਣ ਵਾਲਾ ਹੋ ਗਿਆ ਆਪਾਂ ਟੱਚ ਕਰਕੇ ਦੇਖ ਸਕਦੇ ਹਾਂ। ਉਹ ਚਾਹੀਦਾ ਕਾਲੀ ਮਿਰਚ ਵੀ ਚਾਹੀਦੀ। ਓਕੇ ਲੋ ਜੀ ਸਾਰੇ ਜਣੇ ਸੁਣ ਲਓ। ਇਹ ਕੀ ਜਦੋਂ ਥੋੜੀ ਠੰਡੀ ਹੋ ਗਈ ਨਾ ਜਿਹਦਾ ਇਹ ਮਤਲਬ ਹੀਟ ਹੈ ਪੂਰੀ ਹੀਟ ਤੇ ਆ ਤੇ ਇਹਦਾ ਟੈਂਪਰੇਚਰ ਜਸਟ ਜਿਸ ਤਰ੍ਹਾਂ ਕਿ ਖਾਣ ਵਾਲਾ ਹੋ ਗਿਆ ਟੱਚ ਕਰਕੇ ਦੇਖ ਸਕਦੇ ਹਾਂ। ਫਿਰ ਆਪਾਂ ਇਹਨੂੰ ਜਿਸ ਤਰ੍ਹਾਂ ਕਿ ਇਹ 1.5 ਸਪੂਨ ਦੀ ਤੇ ਅੱਧਾ ਚਮਚ ਲੈਣੀ ਆ ਥੋੜੀ ਜਿਹੀ ਲੁਕਵਾਉਂ ਜਿਹਾ ਟੱਚ ਕਰਕੇ ਦੇਖ ਲੈਣਾ ਤੇ ਬਸ ਇਹਦੇ ਨਾਲ ਆਪਣੀ ਖਾਂਸੀ ਨਹੀਂ ਲੱਗੇ ਚੱਲਦੀ ਰਹੂਗੀ।